हेलो एवरीवन, सत श्री अकाल, नमस्ते अदाब। मैं हाँ अमनदीप लेके हाजिर हाँ एंटरटेनमेंट दा सेगमेंट यानी कि स्पाइसी रील्स। जी हाँ, जिस पर बॉलीवुड पॉलीवुड दी कुछ खास खबरों पर असी नज़र मारते हैं, यानी कि कौन कितने स्पॉट होया, किस दी फिल्म हो रही है रिलीज़, तो किसने किस फिल्म को प्रमोट किया और किसका किस दे नाल विवाद चल रहा है, तो कौन केड़ी गल ते हो रहा है ट्रॉल। आओ इन सब ते पाउने हाँ एक नज़र। बॉलीवुड एक्ट्रेस दीपिका पादुकोण, जी हाँ बॉलीवुड की टॉप एक्ट्रेसिस दे विचों एक है, ते हुण इसे दे नाल छुड़ी वड्डी खबर भी सामने आई है। जी हाँ, तुहानू दस दिए कि बॉलीवुड की टॉप एक्ट्रेस दीपिका पादुकोण नाल जुड़ी खबर सामने है, जिस मुताबिक शूटिंग दौरान दसा जा रहा है कि दीपिका की सेहत खराब हो गई, जिस तो बाद उन्होंने तुरंत हस्पताल लजाया गया। वो इस समय हैदराबाद दे विच एक्टर प्रभास दे नाल फिल्म प्रोजेक्ट के दी शूटिंग कर रही है। रिपोर्टां मुताबिक फिल्म की शूटिंग के लिए हैदराबाद पहुंची दीपिका पादुकोण के दिल की धड़कन तेज हो गई, जिस तो बाद उन्होंने इलाज के लिए हस्पताल जाना पड़ा। इस समस्या के इलाज के लिए दीपिका हैदराबाद के कामिनेनी हस्पताल दे विच पहुंची सी। हालांकि सूत्रों मुताबिक इलाज तो बाद वो अपने होटल पहुंच गई है, जिथे उसनू निगरानी दे विच रखा गया। मीडिया रिपोर्ट्स मुताबिक दीपिका पादुकोण की अचानक दिल की धड़कन बढ़ गई सी, समय रहते ही उन्होंने हस्पताल ले जाया गया, जिथे अजिहे रिपोर्टा यह दावा कर रही ने कि दीपिका नू हस्पताल च भर्ती करवाना पिया। उत्थे ही अजिही भी रिपोर्ट है कि यह खबर झूठी है। दस दिए कि दीपिका पादुकोण हाल ही कांस फिल्म फैसटिवल में लैके सुर्खियों के रही सी। इस फैसटिवल के ज्यूरी मैंबर वजो शिरकत करना उन्होंने लिए माण वाली गल सी। उन्हों की ड्रेसिंग सेंस में लैके पूरी दुनिया के काफ़ी चर्चा हुई सी। फ्रांस में आयोजित कांस फिल्म फैसटिवल 2022 भारत के लिए बहुत खास सी। उत्थे देश में कंट्री ऑफ ऑनर का भी दर्जा मिले सी। दीपिका ने ज्यूरी मैंबर वजो शामिल होने अपनी नहीं सगो देश की जित मनिया। दीपिका पादुकोण बॉलीवुड दी टॉप एक्ट्रेसिस दे विचों एक है। उधर ही जेकर इस खबर बारे गल करिए तो नमोनो बाला विजय बालन ने अपने ऑफिशियल ट्विटर अकाउंट तो ट्वीट कर दसिया कि दीपिका हुण पूरी तरह के नाल ठीक है और प्रोजेक्ट की शूटिंग दे वापस भी आ गई है। दस दिए कि दीपिका पादुकोण अपने प्रोजेक्ट के दे सिलसिले दे विच हैदराबाद दे विच है। इस फिल्म दे विच ओ साउथ सुपरस्टार प्रभास दे नाल नजर आवेगी। ए शूटिंग हैदराबाद दे रामोजी फिल्म सिटी दे विच हो रही सी। उधर ही जेकर गल करिए दीपिका पादुकोण दी तां दीपिका पादुकोण बेहद खूबसूरत है, जिन्हां दीआं तस्वीरां ते वीडियोज अक्सर ही सोशल मीडिया ते खूब वायरल हुंदीआं ने। अपने पति रणवीर दे नाल ओ काफी चंगा रिश्ता सांझा करदी है। फिलहाल दीपिका दी बिगड़ी तबीयत दी खबर सुनदे फैंस टेंशन दे विच आ गए सी, पर जेकर गल कर लईए हुण ट्वीट किया गया कि उन्हां दी तबीयत बिल्कुल ठीक है अते ओह काम ते वापसी भी कर चुकी है। बॉलीवुड एक्ट्रेस कृति सैनन बॉलीवुड दी बेहतरीन एक्ट्रेसिस दे विचों एक है। कृति चंकी एक्ट्रेस तो है ही, इस दे नाल एक चंकी इंसान भी है। हाल ही दे विच एक्ट्रेस का एक वीडियो सोशल मीडिया उत्ते खूब वायरल हो रहा, जिस विच कृति कुत्तियां नू खाना खिलाउंदी हुई अते पानी पिलाउंदी हुई नजर आ रही है। इस वीडियो नू फैंस खूब पसंद कर रहे ने। आओ पहला इस वीडियो ते नजर पाउने आ। जी हाँ, वीडियो दे विच कृति वाइट टॉप अते प्रिंटेड स्कर्ट दे विच नजर आ रही है। लाइट मेकअप अते पोनी दे नाल एक्ट्रेस ने अपने लुक नू कंप्लीट कीता होया। कृति अपने शूटिंग सेट तो बाहर निकलन दे बाद गली दे विच घूमदे आवारा कुत्तियां नू खाना अते पानी दिंदी दिखाई दित्ती। अजिहे विच इस गर्मी दे विच कृति दे इस काम दी सोशल मीडिया ते लोग खूब तारीफ कर रहे ने। फैंस इस वीडियो नू खूब पसंद अते शेयर भी कर रहे ने। उधर ही वर्क फ्रंट दी गल करिए तां कृति पिछली बार फिल्म बच्चन पांडे दे विच नजर आई सी। इस फिल्म दे
ਵਿੱਚ ਐਕਟਰੈਸ ਦੇ ਨਾਲ ਅਕਸ਼ੇ ਕੁਮਾਰ ਨਜ਼ਰ ਆਏ ਸੀ। ਇਹ ਫਿਲਮ ਬੁਰੀ ਤਰ੍ਹਾਂ ਫਲੋਪ ਹੋਈ ਸੀ। ਹੁਣ ਕ੍ਰਿਤੀ ਆਦਿਪੁਰਸ਼, ਸ਼ਹਿਜ਼ਾਦਾ, ਭੇੜੀਆ ਅਤੇ ਗਣਪਤ ਵਰਗੀਆਂ ਫਿਲਮਾਂ ਦੇ ਵਿੱਚ ਨਜ਼ਰ ਆਵੇਗੀ। ਇੱਕ ਪਾਸੇ ਜਿੱਥੇ ਕ੍ਰਿਤੀ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਉੱਧਰ ਹੀ ਜੇਕਰ ਗੱਲ ਕਰੀਏ ਤਾਂ ਕ੍ਰਿਤੀ ਦੀਆਂ ਬਹੁਤ ਸਾਰੀਆਂ ਪੁਰਾਣੀ ਵੀਡੀਓਜ਼ ਨੇ ਜੋ ਲਗਾਤਾਰ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਜਿਸ ਦੇ ਦੌਰਾਨ ਕ੍ਰਿਤੀ ਲੋਕਾਂ ਦਾ ਦਿਲ ਜਿੱਤਦੀ ਹੈ। ਹਾਲ ਹੀ ਦੇ ਵਿੱਚ ਪ੍ਰਭਾਸ, ਸੈਫ ਅਲੀ ਖਾਨ, ਕ੍ਰਿਤੀ ਸੈਨਨ, ਸਨੀ ਸਿੰਘ ਅਤੇ ਅਨਿਲ ਥੰਡਾਨੀ ਜੋ ਹੈ ਉਹਨਾਂ ਨੂੰ ਵੀ ਫਿਲਮ ਆਦਿਪੁਰਸ਼ ਦੀ ਮੀਟਿੰਗ ਦੇ ਲਈ ਓਮ ਰਾਊਤ ਦੇ ਘਰ ਦੇ ਬਾਹਰ ਸਪੌਟ ਕੀਤਾ ਗਿਆ ਸੀ। ਆਓ ਇਸ ਵੀਡੀਓ ਤੇ ਵੀ ਪਾ ਲੈਂਦੇ ਹਾਂ ਇੱਕ ਨਜ਼ਰ। ਬਾਲੀਵੁੱਡ ਅਤੇ ਬਾਲੀਵੁੱਡ ਗਾਇਕ ਦਲਜੀਤ ਦੋਸਾਂਝ, ਜੀ ਹਾਂ, ਜਿੱਥੇ ਆਪਣੀ ਪੰਜਾਬੀ ਗਾਇਕੀ ਅਤੇ ਆਪਣੇ ਬਾਲੀਵੁੱਡ ਦੇ ਵਿੱਚ ਦਮਦਾਰ ਐਕਟਿੰਗ ਦੇ ਲਈ ਅਤੇ ਪੰਜਾਬੀ ਫਿਲਮਾਂ ਦੇ ਵਿੱਚ ਆਪਣੇ ਦਮਦਾਰ ਕਿਰਦਾਰਾਂ ਦੇ ਲਈ ਜਾਣੇ ਜਾਂਦੇ ਨੇ। ਉਹਨਾਂ ਦੀ ਐਕਟਿੰਗ, ਉਹਨਾਂ ਦੀ ਸਿੰਗਿੰਗ ਨੂੰ ਹਰ ਕੋਈ ਬਖੂਬੀ ਪਸੰਦ ਕਰਦਾ ਹੈ ਅਤੇ ਦਲਜੀਤ ਦੋਸਾਂਝ ਅਜਿਹੇ ਕਲਾਕਾਰ ਨੇ ਜਿਨ੍ਹਾਂ ਨੇ ਹਰ ਘਰ ਦੇ ਵਿੱਚ ਵੱਖਰੀ ਪਹਿਚਾਣ ਅਤੇ ਹਰ ਮਨ ਦੇ ਵਿੱਚ ਘਰ ਬਣਾ ਲਿਆ। ਦਲਜੀਤ ਦੋਸਾਂਝ ਫੈਨਸ ਦੇ ਲਈ ਕਿਸੇ ਮਸੀਹਾ ਤੋਂ ਘੱਟ ਨਹੀਂ ਹੈ। ਉਹਨਾਂ ਦੀ ਕਰਿਸ਼ਮਈ ਆਵਾਜ਼ ਨੇ ਹਰ ਕਿਸੇ ਨੂੰ ਪ੍ਰਭਾਵਿਤ ਕੀਤਾ ਹੈ। ਦਲਜੀਤ ਦੋਸਾਂਝ ਨੇ ਇੱਕ ਅਜਿਹੀ ਪ੍ਰਸ਼ੰਸਕ ਦੀਆਂ ਤਸਵੀਰਾਂ ਇੰਸਟਾਗ੍ਰਾਮ ਸਟੋਰੀਜ਼ ਦੇ ਵਿੱਚ ਸਾਂਝੀਆਂ ਕੀਤੀਆਂ ਸੀ। ਇਹਨਾਂ ਤਸਵੀਰਾਂ 'ਚ ਦਲਜੀਤ ਦੋਸਾਂਝ ਛੋਟੀ ਜਿਹੀ ਫੈਨ ਅੰਬਰ ਦੇ ਨਾਲ ਨਜ਼ਰ ਆ ਰਹੇ ਨੇ। ਅੰਬਰ ਆਪਣੇ ਸੁਪਰਸਟਾਰ ਦਲਜੀਤ ਦੋਸਾਂਝ ਦੇ ਨਾਲ ਕਾਫੀ ਖੁਸ਼ ਨਜ਼ਰ ਆ ਰਹੀ ਹੈ। ਦਲਜੀਤ ਦੀ ਨਿੱਕੀ ਜਿਹੀ ਫੈਨ ਕੋਮਾ 'ਚ ਸੀ, ਪਰ ਲੰਬਾ ਸਮਾਂ ਕੋਮਾ 'ਚ ਹੋਣ ਦੇ ਬਾਵਜੂਦ ਉਹ ਦਲਜੀਤ ਦੀ ਆਵਾਜ਼ ਨੂੰ ਪਛਾਣਦੀ ਸੀ। ਇਸ ਛੋਟੀ ਜਿਹੀ ਫੈਨ ਦੇ ਮਾਪਿਆਂ ਨੇ ਦੱਸਿਆ ਕਿ ਦਲਜੀਤ ਦੋਸਾਂਝ ਦੀ ਆਵਾਜ਼ ਨੇ ਕਈ ਸਾਲਾਂ ਤੱਕ ਦਰਦਨਾਕ ਇਲਾਜ ਦੌਰਾਨ ਦਿੱਕਤਾਂ 'ਚੋਂ ਲੰਘਣ ਵਿੱਚ ਮਦਦ ਕੀਤੀ, ਕਿਉਂਕਿ ਉਹ ਕੋਮਾ ਵਿੱਚ ਦਲਜੀਤ ਦੀ ਆਵਾਜ਼ ਨੂੰ ਪਛਾਣਦੀ ਸੀ ਅਤੇ ਉਸਦੇ ਗੀਤਾਂ ਨੂੰ ਸੁਣ ਕੇ ਸਰੀਰ ਨੂੰ ਵੀ ਹਿਲਾਉਂਦੀ ਸੀ। ਪੇਰੈਂਟਸ ਨੇ ਪੋਸਟ ਦੇ ਵਿੱਚ ਲਿਖਿਆ ਕਿ ਦਲਜੀਤ ਨੇ ਉਹਨਾਂ ਦੀ ਗੱਲ ਬੜੇ ਧੀਰਜ ਨਾਲ ਸੁਣੀ ਅਤੇ ਅੰਬਰ ਦਾ ਉਸ ਨੂੰ ਮਿਲਣ ਦਾ ਸੁਪਨਾ ਸਾਕਾਰ ਕੀਤਾ। ਦਲਜੀਤ ਦੋਸਾਂਝ ਨੇ ਛੋਟੀ ਜਿਹੀ ਪ੍ਰਸ਼ੰਸਕ ਦੇ ਨਾਲ ਤਸਵੀਰ ਵੀ ਕਲਿੱਕ ਕਰਵਾਈ। ਭਾਵੁਕ ਕਰਨ ਵਾਲੀ ਇਸ ਸਟੋਰੀ ਨੂੰ ਹਰ ਕੋਈ ਪਸੰਦ ਕਰ ਰਿਹਾ ਅਤੇ ਪ੍ਰਸ਼ੰਸਕ ਵੀ ਕਮੈਂਟਸ ਕਰਕੇ ਆਪਣੀ ਰਾਏ ਦੇ ਰਹੇ ਨੇ। ਉਧਰ ਹੀ ਦਲਜੀਤ ਦੋਸਾਂਝ ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਈ ਹਿੱਟ ਗੀਤ ਇੰਡਸਟਰੀ ਨੂੰ ਦਿੱਤੇ ਨੇ। ਬਤੌਰ ਗਾਇਕ ਕਰੀਅਰ ਦੀ ਸ਼ੁਰੂਆਤ ਕਰਨ ਵਾਲੇ ਦਲਜੀਤ ਦੋਸਾਂਝ ਨੇ ਕਈ ਫਿਲਮਾਂ 'ਚ ਵੀ ਕੰਮ ਕੀਤਾ ਅਤੇ ਪੰਜਾਬੀ ਇੰਡਸਟਰੀ ਦੇ ਨਾਲ ਨਾਲ ਉਹਨਾਂ ਨੇ ਬਾਲੀਵੁੱਡ ਦੀਆਂ ਕਈ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਤੇ ਲਓ ਜੀ, ਇੱਕ ਪਾਸੇ ਤਾਂ ਦਲਜੀਤ ਦੋਸਾਂਝ ਦੀ ਜਾਦੂਮਈ ਆਵਾਜ਼ ਨੇ ਇਹ ਕੰਮ ਕਰ ਦਿਖਾਇਆ, ਉਧਰ ਹੀ ਜੇਕਰ ਗੱਲ ਕਰੀਏ ਤਾਂ ਦਲਜੀਤ ਦੋਸਾਂਝ ਦੀ ਆਵਾਜ਼ ਤਾਂ ਬਾ ਕਮਾਲ ਹੈ। ਦਲਜੀਤ ਦੋਸਾਂਝ ਆਪਣੇ ਫਨੀ ਵੀਡੀਓਜ਼ ਦੇ ਲਈ ਵੀ ਜਾਣੇ ਜਾਂਦੇ ਨੇ। ਅਕਸਰ ਹੀ ਉਹ ਆਪਣੀਆਂ ਪਿਆਰੀਆਂ ਵੀਡੀਓਜ਼ ਆਪਣੇ ਫੈਨਸ ਦੇ ਨਾਲ ਸਾਂਝੀਆਂ ਕਰਦੇ ਰਹਿੰਦੇ ਨੇ। ਸੋਸ਼ਲ ਮੀਡੀਆ 'ਤੇ ਇੱਕ ਤੋਂ ਬਾਅਦ ਇੱਕ ਉਹਨਾਂ ਦੀਆਂ ਕਾਫੀ ਪਿਆਰੀਆਂ ਵੀਡੀਓਜ਼ ਨੇ ਜੋ ਵਾਇਰਲ ਹੋ ਜਾਂਦੀਆਂ ਨੇ। ਆਓ ਉਹਨਾਂ ਵੀਡੀਓਜ਼ 'ਤੇ ਵੀ ਇੱਕ ਝਾਤ ਪਾ ਲੈਂਦੇ ਹਾਂ। ਬਾਲੀਵੁੱਡ ਐਕਟਰੈਸ ਨੋਰਾ ਫਤਿਹੀ ਦੇ ਲਈ ਫੈਨਸ ਦੀ ਦੀਵਾਨਗੀ ਸੱਤਵੇਂ ਆਸਮਾਨ ਤੇ ਰਹਿੰਦੀ ਹੈ। ਨੋਰਾ ਦੇ ਡਾਂਸ ਦੇ ਨਾਲ ਨਾਲ ਉਹਨਾਂ ਦੀ ਖੂਬਸੂਰਤੀ ਅਤੇ ਸਟਾਈਲ ਸਟੇਟਮੈਂਟ ਦੇ ਵੀ ਖੂਬ ਚਰਚੇ ਹੁੰਦੇ ਨੇ। ਨੋਰਾ ਦਾ ਇੱਕ ਨਵਾਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਲੇਕਿਨ ਇਸ ਵਾਰ ਫੈਨਸ ਦੀ ਫੇਵਰੇਟ ਨੋਰਾ ਨੂੰ ਕੁਝ ਲੋਕ ਟ੍ਰੋਲ ਕਰ ਰਹੇ ਨੇ। ਨੋਰਾ ਫਤਿਹੀ ਅਕਸਰ ਦੀ ਤਰ੍ਹਾਂ ਆਪਣੇ ਸ਼ੋਅ ਦੇ ਸੈੱਟ ਦੇ ਬਾਹਰ ਸਪੌਟ ਕੀਤੀ ਗਈ। ਉਹਨਾਂ ਦੇ ਨਾਲ ਨੀਤੂ ਕਪੂਰ ਹੋਣਾ ਨੂੰ ਵੀ ਡਾਂਸ ਸ਼ੋਅ ਦੇ ਸੈੱਟ ਦੇ ਬਾਹਰ ਸਪੌਟ ਕੀਤਾ ਗਿਆ। ਫਿਲਹਾਲ ਨੋਰਾ ਦੀ ਗੱਲ ਕਰਦੇ ਹਾਂ, ਨੋਰਾ ਆਪਣੀ ਇਸ ਨਵੇਂ ਵੀਡੀਓ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਕਾਫੀ ਗਲੈਮਰਸ ਅੰਦਾਜ਼ ਦੇ ਵਿੱਚ ਨਜ਼ਰ ਆ ਰਹੀ ਹੈ। ਪ੍ਰਿੰਟਡ ਬੋਡੀਕੋਨ ਡਰੈਸ ਦੇ ਵਿੱਚ ਹਾਈ ਹੀਲਸ ਦੇ ਨਾਲ ਨੋਰਾ ਦਾ ਟਸ਼ਮ ਦੇਖਣ ਲਾਇਕ ਹੈ। ਨਿਊਡ ਗਲੋਇੰਗ ਮੇਕਅਪ ਅਤੇ ਹਾਈ ਪੋਨੀਟੇਲ ਨੇ ਨੋਰਾ ਨੂੰ ਸੁਪਰ ਗਲੈਮਰਸ ਬਣਾਇਆ ਹੋਇਆ, ਲੇਕਿਨ ਫਿਰ ਵੀ ਕੁਝ ਲੋਕ ਉਹਨਾਂ ਨੂੰ ਟ੍ਰੋਲ ਕਰ ਰਹੇ ਨੇ।
दरअसल नोरा वीडियो दे विच पेपराजी नूं पोज़ देंदे हुए चलदी नजर आ रही है, लेकिन कुछ लोगों का कहना है कि नोरा फतेही दे चलन का तरीका बिल्कुल मलाइका अरोड़ा वर्गा है। नोरा दी चाल नूं लोग मलाइका दे नाल कंपेयर करदे एक्ट्रेस का मजाक उड़ा रहे हैं। फिलहाल नोरा दी इस वीडियो ते एक नज़र पाउने आ। तो ये सी नोरा फतेही की वीडियो जिसनों लोग कुछ ट्रॉल कर रहे हैं। उधर ही जेकर गल करिए नीतू कपूर की, तो नीतू कपूर भी इस बार ट्रॉल होती हुई नज़र आ रही है। जी हाँ, तुहानू दस दिए कि नोरा फतेही तो बाद नीतू कपूर के फैनस उन्होंने कुछ पेंटिंग देने दे पहुँचे सन, जिस पेंटिंग लैन के लिए वह अपने फैनस न थोड़ा दूर रहो कहते हुए नजर आए, जिस तो बाद उन्होंने फैनस ने उन्होंने ट्रॉल कर दिता कि आखिरकार वह भी तो इंसान ही ने। आओ नीतू कपूर की भी इस वीडियो ते पा लैने आ एक नज़र। बॉलीवुड स्टार कपल अनुष्का शर्मा ते विराट कोहली ने साल 2017 दे विच ब्याह करवाया सी। 2021 दे विच उन्होंने एक बेटी नूं जन्म दिता। अनुष्का ते विराट ने अपनी बेटी दा नाम वामिका कोहली रख्या। कपल अपनी बच्ची नूं मीडिया लाइमलाइट तो दूर रखना चाहते है, यही वजह है कि उह सोशल मीडिया ते भी अपनी बच्ची दीआं तस्वीरां शेयर नहीं करते। जी हाँ, हाल ही दे विच अनुष्का शर्मा और विराट कोहली नूं स्पॉट किया गया सी। पहला उन्हां दी इस स्पॉटेड वीडियो ते नज़र पाउने आ। जी हाँ, तो तुसी देखा कि विराट कोहली और अनुष्का शर्मा स्पॉट हुए। इसके अलावा विराट कोहली और अनुष्का शर्मा जो है अपनी बेटी नाल स्पॉट हुए सी, जिस दौरान कुछ कैमरामैन्स ने उन्हां दी बेटी दीआं तस्वीरां क्लिक कर लईआं सी। जी हाँ, उन्हां दी बेटी दीआं तस्वीरां क्लिक करन दे लई काफ़ी बार अनुष्का और विराट कोहली ने विनम्रता दे नाल मना किया। अनुष्का और विराट ने मीडिया नूं कई बार अपील किया कि उन्हां दी बेटी नूं कैप्चर ना करे। वैसे तो कई फोटोग्राफर अनुष्का और विराट की रिक्वेस्ट मन के उन्हां दी बेटी नूं क्लिक नहीं करते। हाल ही दे विच एक बार फिर पेपराजी ने वामिका कोहली नूं कैप्चर किया, जिसके बाद एक्ट्रेस दा गुस्सा सामने आया। 13 जून 2022 नूं मुंबई दे प्राइवेट एयरपोर्ट तो बाहर निकलदे समय अनुष्का ते विराट नूं पेपराजी ने क्लिक किया। हालांकि फोटोग्राफर्स दे विचों एक ने अपने इंस्टाग्राम हैंडल ते वामिका दीआं तस्वीरां शेयर कर दित्तियां। अनुष्का ने इस ते तुरंत कॉमेंट किया अते दूसरे मीडिया तो कुछ सीखण नूं कहा। उन्हां ने कहा कि लगदा है कि टाइम्स ग्रुप ज्यादा बैटर जानते है बच्चों के पेरेंट्स नालों, क्योंकि वो कदें भी तस्वीर क्लिक करन अते उसनों पोस्ट करन दियां रिक्वेस्टां नूं नहीं मानते अते बार बार उन्हां दियां तस्वीर शेयर करते हैं। नाल ही उन्होंने कहा कि कुछ सीखो बाकियां तो। इस तो पहला January 2022 दे विच स्टेडियम तो वामिका दियां पहलियां तस्वीरां वायरल हुईयां सी, जिसके बाद स्टार पेरेंट्स ने मीडिया तो अनुरोध किया सी कि उन्हां दी बेटी दियां तस्वीरां ना क्लिक करन। नाल ही यह भी कहा सी कि भावें ही वामिका दियां तस्वीरां वायरल हो गईयां ने, लेकिन वह अपनी गल ते अड़े ने, मीडिया उन्हां दी बच्ची नूं कैप्चर ना करे। अनुष्का ते विराट चाहते ने कि जब तक उन्हां दी बच्ची ना समझ है तद तक वह लाइमलाइट तो दूर रहे। जदों अपने लिए फैसले लेना सीख जाएगी तो लाइमलाइट दे विच आना ना आना उसकी पसंद होएगी। फिलहाल अनुष्का शर्मा के कॉमेंट नू देख के फैनस फोटोग्राफरस की काफ़ी क्लास लगा रहे हैं। जी हाँ, यानी कि जेकर गल करिए तो उन्हों का कहना है कि जेकर उन्होंने पेरेंट्स नहीं चाहते तो वह क्यों तस्वीर क्लिक करते हैं। उधर ही बॉयफ्रेंड की गल करिए तो अनुष्का शर्मा जल्द ही चकदा एक्सप्रेस के विच नजर आएगी, जो भारतीय महिला क्रिकेट टीम के सबका कप्तान झूलन गोस्वामी की बायोपिक है। बॉलीवुड एक्ट्रेस क्यारा अडवाणी दियां तस्वीरां अक्सर ही सोशल मीडिया ते वायरल होंदियां रहिंदियां ने। वो जो भी तस्वीर अपने अकाउंट ते शेयर करदी है उस दे नाल सुर्खियां
ਬਣ ਜਾਂਦੀਆਂ ਨੇ। ਜੀ ਹਾਂ, ਉਹਨਾਂ ਨੂੰ ਸੁਰਖੀਆਂ ਦੇ ਵਿੱਚ ਆਉਣ ਦੇ ਵਿੱਚ ਦੇਰ ਨਹੀਂ ਲੱਗਦੀ। ਹਾਲ ਹੀ ਦੇ ਵਿੱਚ ਜੇਕਰ ਗੱਲ ਕਰੀਏ ਸੋਸ਼ਲ ਮੀਡੀਆ ਦੀ, ਉਹਨਾਂ ਦਾ ਇੱਕ ਵੀਡੀਓ ਖੂਬ ਵਾਇਰਲ ਹੋ ਰਿਹਾ ਜਿਸ ਨੂੰ ਖੂਬ ਸ਼ੇਅਰ ਕੀਤਾ ਜਾ ਰਿਹਾ। ਜੀ ਹਾਂ, ਪੈਪਰਾਜ਼ੀ ਨੇ ਕਿਆਰਾ ਅਡਵਾਨੀ ਨੂੰ ਹਾਲ ਹੀ ਦੇ ਵਿੱਚ ਸਪੌਟ ਕੀਤਾ। ਵੀਡੀਓ ਦੇ ਵਿੱਚ ਕਿਆਰਾ ਅਡਵਾਨੀ ਬਲੈਕ ਸਾੜੀ ਦੇ ਵਿੱਚ ਨਜ਼ਰ ਆ ਰਹੀ ਹੈ। ਇਸ ਵੀਡੀਓ ਨੂੰ ਫੈਨਸ ਬੇਹੱਦ ਪਸੰਦ ਕਰ ਰਹੇ ਨੇ। ਕਿਆਰਾ ਨੇ ਬਲੈਕ ਸਾੜੀ ਦੇ ਨਾਲ ਬਲੈਕ ਬਲਾਊਜ਼ ਪਹਿਨਿਆ ਹੋਇਆ। ਆਪਣੇ ਲੁੱਕ ਨੂੰ ਪੂਰਾ ਕਰਨ ਦੇ ਲਈ ਉਹਨਾਂ ਨੇ ਬਾਲਾਂ ਨੂੰ ਬੰਨਿਆ ਹੋਇਆ ਅਤੇ ਗਲੇ ਦੇ ਵਿੱਚ ਨੈਕਲੈਸ ਪਹਿਨਿਆ ਹੋਇਆ। ਆਪਣੀ ਖੂਬਸੂਰਤੀ ਦੇ ਵਿੱਚ ਚਾਰ ਚੰਦ ਲਗਾਉਣ ਦੇ ਲਈ ਕਿਆਰਾ ਨੇ ਕਾਲੀ ਬਿੰਦੀ ਲਗਾਈ ਹੋਈ ਹੈ। ਕਿਆਰਾ ਦਾ ਇਹ ਆਲ ਬਲੈਕ ਲੁੱਕ ਇੰਟਰਨੈਟ ਤੇ ਖੂਬ ਵਾਇਰਲ ਹੋ ਰਿਹਾ। ਜੀ ਹਾਂ, ਕਿਆਰਾ ਦੇ ਇਸ ਵੀਡੀਓ ਤੇ ਲੋਕ ਖੂਬ ਕਮੈਂਟਸ ਵੀ ਕਰ ਰਹੇ ਨੇ। ਕਈਆਂ ਨੇ ਲਿਖਿਆ ਕਿ ਸ਼ੀ ਇਜ਼ ਸੋ ਐਲੀਗੈਂਟ ਤੇ ਕਈਆਂ ਨੇ ਲਿਖਿਆ ਕਿ ਤੁਸੀਂ ਕਾਲੀ ਸਾੜੀ ਦੇ ਵਿੱਚ ਕਾਫੀ ਕਿਊਟ ਲੱਗ ਰਹੀ ਹੋ। ਦੱਸਦੀਏ ਕਿ ਫਿਲਹਾਲ ਕਿਆਰਾ ਇਹ ਫਿਲਮ ਦੇ ਪ੍ਰਮੋਸ਼ਨ ਦੇ ਦੌਰਾਨ ਸਪੌਟ ਹੋਈ ਸੀ। ਦਰਅਸਲ ਕਿਆਰਾ ਅਡਵਾਨੀ ਦੀ ਨਵੀਂ ਫਿਲਮ ਆਉਣ ਵਾਲੀ ਹੈ। ਫਿਲਮ ਦਾ ਨਾਮ ਹੈ ਚੁੱਕ ਚੁੱਕ ਜੀਓ। ਇਸ ਫਿਲਮ ਦੇ ਵਿੱਚ ਕਿਆਰਾ ਦੇ ਨਾਲ ਵਰੁਣ ਧਵਨ ਵੀ ਨਜ਼ਰ ਆਉਣਗੇ। ਇਸ ਦੇ ਇਲਾਵਾ ਫਿਲਮ ਦੇ ਵਿੱਚ ਅਨਿਲ ਕਪੂਰ, ਨੀਤੂ ਕਪੂਰ ਅਤੇ ਮਨੀਸ਼ ਪੌਲ ਕਾਮੇਡੀ ਦਾ ਤੜਕਾ ਲਗਾਉਂਦੇ ਹੋਏ ਦਿਖਣਗੇ। ਫਿਲਮ ਨੂੰ ਰਾਜ ਮਹਿਤਾ ਨੇ ਡਾਇਰੈਕਟ ਕੀਤਾ। ਤੁਹਾਨੂੰ ਦੱਸ ਦਈਏ ਕਿ ਕਿਆਰਾ ਹਾਲ ਹੀ ਦੇ ਵਿੱਚ ਫਿਲਮ ਭੂਲ ਭੁਲੱਈਆ 2 ਦੇ ਵਿੱਚ ਵੀ ਨਜ਼ਰ ਆਈ ਸੀ। ਫਿਲਮ ਨੂੰ ਲੋਕਾਂ ਦਾ ਕਾਫੀ ਪਿਆਰ ਮਿਲਿਆ। ਭੂਲ ਭੁਲੱਈਆ 2 ਦੇ ਵਿੱਚ ਕਿਆਰਾ ਦੇ ਨਾਲ ਕਾਰਤਿਕ ਆਰੀਅਨ ਵੀ ਨਜ਼ਰ ਆਏ ਸੀ। ਫਿਲਹਾਲ ਕਿਆਰਾ ਬਲੈਕ ਸਾੜੀ ਦੇ ਵਿੱਚ ਸਪੌਟ ਹੋਈ, ਜਿੱਥੇ ਉਹ ਕਾਫੀ ਖੂਬਸੂਰਤ ਲੱਗ ਰਹੀ ਸੀ ਅਤੇ ਲੋਕਾਂ ਨੇ ਉਹਨਾਂ ਨੂੰ ਖੂਬ ਪਿਆਰ ਦਿੱਤਾ। ਇਸ ਤੋਂ ਇਲਾਵਾ ਕਿਆਰਾ ਦੇ ਨਾਲ ਇਸ ਮੌਕੇ ਵਰੁਣ ਅਤੇ ਅਨਿਲ ਕਪੂਰ ਵੀ ਸਪੌਟ ਹੋਏ। ਆਓ ਇਹਨਾਂ 'ਤੇ ਇੱਕ ਨਜ਼ਰ ਪਾਉਂਦੇ ਹਾਂ। ਸਾਲ 2022 ਦੀ ਮੋਸਟ ਅਵੇਟਡ ਫਿਲਮ ਬ੍ਰਹਮਾਸਤਰ ਦਾ ਟ੍ਰੇਲਰ ਆਊਟ ਹੋ ਗਿਆ। ਟ੍ਰੇਲਰ ਦੇ ਵਿੱਚ ਇਸ ਦੇ ਸਾਰੇ ਸਟਾਰ ਕਾਸਟ, ਆਲੀਆ ਭੱਟ, ਅਮਿਤਾਭ ਬੱਚਨ, ਮੌਨੀ ਰੋਏ, ਰਣਬੀਰ ਕਪੂਰ ਅਤੇ ਨਾਗਾ ਅਰਜੁਨ ਆਪਣੇ ਆਪਣੇ ਕਿਰਦਾਰਾਂ ਦੇ ਵਿੱਚ ਖੂਬ ਫੱਬ ਰਹੇ ਨੇ। ਇਹ ਤਾਂ ਬ੍ਰਹਮਾਸਤਰ ਦਾ ਇੱਕ ਨਵਾਂ ਮੂਲ ਬ੍ਰਹਮਾਂਡ ਹੈ ਜੋ ਭਾਰਤੀ ਇਤਿਹਾਸ ਦੀ ਗਹਿਰਾਈ ਦੇ ਨਾਲ, ਨਿਰਹਿਤ ਤਾਰਾਵਾਂ ਅਤੇ ਕਹਾਣੀਆਂ ਦੇ ਨਾਲ ਪ੍ਰੇਰਿਤ ਹੈ, ਲੇਕਿਨ ਆਧੁਨਿਕ ਦੁਨੀਆ ਦੇ ਵਿੱਚ ਸਥਾਪਿਤ ਹੈ ਜਿਸ ਵਿੱਚ ਫੈਂਟਸੀ, ਰੋਮਾਂਚਕ ਦ੍ਰਿਸ਼ ਨੇ। ਬੁਰਾਈ, ਪ੍ਰੇਮ ਅਤੇ ਆਸ਼ਾ ਸਭ ਨੂੰ ਅਤਿ ਆਧੁਨਿਕ ਤਕਨੀਕ ਦੇ ਨਾਲ ਇਸ ਫਿਲਮ ਦੇ ਵਿੱਚ ਬਿਹਤਰੀਨ ਤਰੀਕੇ ਦੇ ਨਾਲ ਦਿਖਾਇਆ ਗਿਆ। ਨਿਰਦੇਸ਼ਕ ਐਨ ਮੁਖਰਜੀ ਨੇ ਫਿਲਮ ਦੇ ਟ੍ਰੇਲਰ ਨੂੰ ਲਾਂਚ ਕਰ ਕਿਹਾ, ਇੱਕ ਨਵੇਂ ਸਿਨੇਮਾਈ ਬ੍ਰਹਮਾਂਡ ਦੀ ਸ਼ੁਰੂਆਤ ਨੂੰ ਚਿੰਨ੍ਹਿਤ ਕਰਦੇ ਹੋਏ। ਦ ਐਸਟਰ ਵਰਡਸ, ਮੇਰਾ ਮੰਨਣਾ ਹੈ ਕਿ ਬ੍ਰਹਮਾਸਤਰ ਇੱਕ ਅਜਿਹੀ ਫਿਲਮ ਹੈ ਜਿਸ ਤੇ ਦੇਸ਼ ਗਰਵ ਮਹਿਸੂਸ ਕਰੇਗਾ। ਇਹ ਸਾਡੀਆਂ ਜੜ੍ਹਾਂ ਨੂੰ ਛੂੰਹਦਾ ਹੈ, ਸਾਡੀ ਸੰਸਕ੍ਰਿਤੀ ਦਾ ਜਸ਼ਨ ਮਨਾਉਂਦਾ ਹੈ, ਇਹ ਸਾਨੂੰ ਤਕਨੀਕ ਦੇ ਨਾਲ ਅੱਗੇ ਲੈ ਜਾਂਦਾ ਹੈ। ਇਹ ਫਿਲਮ ਪ੍ਰਾਊਡ ਦੇ ਨਾਲ ਭਾਰਤੀ ਅਤੇ ਕਲਪਨਾਸ਼ੀਲ ਅਤੇ ਪੈਨ ਇੰਡੀਆ ਦੇ ਲਈ ਕੁਝ ਸਭ ਤੋਂ ਪ੍ਰਸਿੱਧ ਨਾਵਾਂ ਨੂੰ ਇਕੱਠੇ ਲੈਣ ਦਾ ਇੱਕ ਸੁਪਨਾ ਹੈ ਜੋ ਸੱਚ ਹੋਣ ਵਰਗਾ ਹੈ। ਦੱਸੀਏ ਕਿ ਬ੍ਰਹਮਾਸਤਰ ਦਾ ਪਾਰਟ 1 ਸ਼ਿਵ ਦੀ ਕਹਾਣੀ ਹੈ, ਇੱਕ ਯੁਵਕ ਅਤੇ ਸਾਡਾ ਨਾਇਕ ਜੋ ਇੱਕ ਮਹਾਕਾਵਿ ਪ੍ਰੇਮ ਦੇ ਕਗਾਰ ਤੇ ਹੈ ਜਿਸਦਾ ਨਾਮ ਈਸ਼ਾ ਹੈ, ਲੇਕਿਨ ਉਹਨਾਂ ਦੀ ਦੁਨੀਆ ਉਲਟੀ ਹੋ ਗਈ ਹੈ ਕਿਉਂਕਿ ਸ਼ਿਵ ਨੂੰ ਪਤਾ ਚੱਲਦਾ ਹੈ ਕਿ ਉਹਨਾਂ ਦਾ ਬ੍ਰਹਮਾਸਤਰ ਦੇ ਵਿੱਚ ਇੱਕ ਰਹੱਸਮਈ ਸੰਬੰਧ ਹੈ ਅਤੇ ਉਹਨਾਂ ਦੇ ਭੀਤਰ ਇੱਕ ਮਹਾਨ ਸ਼ਕਤੀ ਹੈ ਜਿਸ ਨੂੰ ਉਹ ਹਜੇ ਤੱਕ ਨਹੀਂ ਸਮਝ ਪਾਏ। ਅਗਨੀ ਦੀ ਸ਼ਕਤੀ, ਸ਼ਿਵ ਦੇ ਕਾਰਨਾਮਾ ਦਾ ਅਨੁਭਵ ਕਰੋ ਕਿਉਂਕਿ ਉਹ ਅਸਤਰਾਂ ਦੀ ਦੁਨੀਆ ਦੇ ਵਿੱਚ ਯਾਤਰਾ ਕਰਦੇ ਨੇ ਅਤੇ ਬਦਲੇ ਦੇ ਵਿੱਚ ਬ੍ਰਹਮਾਂਡ ਦੇ ਦਿਵਿਆ ਨਾਇਕ ਦੇ ਰੂਪ ਦੇ ਵਿੱਚ ਆਪਣੇ ਭਾਗ ਦੀ ਖੋਜ ਕਰਦੇ ਨੇ। ਦੱਸਦੇ ਚੱਲੀਏ ਕਿ ਸਟਾਰ ਸਟੂਡੀਓਜ਼ ਅਤੇ ਧਰਮਾ ਪ੍ਰੋਡਕਸ਼ਨ, ਪ੍ਰਾਈਮ ਫੋਕਸ ਅਤੇ ਸਟਾਰਲਾਈਟ ਪਿਕਚਰਸ ਵੱਲੋਂ ਨਿਰਮਿਤ ਇਹ ਮੈਗਨਮ ਅਪਸ 9 ਸਤੰਬਰ 2022 ਨੂੰ 5 ਭਾਰਤੀ ਭਾਸ਼ਾਵਾਂ, ਹਿੰਦੀ, ਤਾਮਿਲ, ਤੇਲਗੂ, ਮਲਿਆਲਮ ਅਤੇ ਕੰਨੜ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਇਸ ਫਿਲਮ ਨੂੰ ਦੇਖਣ ਦੇ ਲਈ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਨੇ। ਉੱਥੇ ਹੀ ਆਊਟ ਹੋਏ ਟ੍ਰੇਲਰ ਨੇ ਫੈਨਸ ਦੇ ਵਿੱਚ ਬਜ਼ ਨੂੰ ਜ਼ਿਆਦਾ ਹਾਈ ਕਰ ਦਿੱਤਾ ਹੈ। ਜੇਕਰ ਗੱਲ ਕਰੀਏ ਟ੍ਰੇਲਰ ਦੀ ਤਾਂ ਅਮਿਤਾਭ ਬੱਚਨ ਦੀ ਆਵਾਜ਼ ਅਤੇ ਰਣਬੀਰ ਕਪੂਰ ਦੀ ਝਲਕ ਦੇ ਨਾਲ ਸ਼ੁਰੂ ਹੋਏ ਇਸ ਟ੍ਰੇਲਰ ਦੇ ਵਿੱਚ ਮਹਾਬਲੀ ਅਤੇ ਸਰਵ ਸ਼ਕਤੀਸ਼ਾਲੀ ਅਸਤਰ ਨੂੰ ਲੱਭਣ ਦੀ ਕਹਾਣੀ ਦੱਸੀ ਗਈ ਹੈ। ਲਵ, ਰੋਮਾਂਸ, ਥ੍ਰਿਲਰ ਅਤੇ ਸਸਪੈਂਸ ਦੇ ਨਾਲ ਭਰਪੂਰ ਇਸ ਫਿਲਮਾਂ ਦੇ ਵਿੱਚ ਅਸਤਰਾਂ ਦੇ ਦੇਵਤਾ ਬ੍ਰਹਮਾਸਤਰ ਦੀਆਂ ਸ਼ਕਤੀਆਂ ਦਾ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਆਲੀਆ ਭੱਟ ਅਤੇ ਰਣਬੀਰ ਕਪੂਰ ਦੇ ਇਲਾਵਾ ਇਸ ਫਿਲਮ ਦੇ ਟ੍ਰੇਲਰ ਦੇ ਵਿੱਚ ਸਦੀ ਦੇ ਮਹਾਨਾਇਕ ਅਮਿਤਾਭ ਬੱਚਨ, ਸਾਊਥ ਦੇ ਸੁਪਰਸਟਾਰ ਨਾਗਾ ਅਰਜੁਨ, ਮੰਨੀ ਪ੍ਰਮੰਨੀ ਐਕਟ੍ਰੈਸ ਮੌਨੀ ਰਾਏ ਦੀ ਝਲਕ ਵੀ ਦੇਖਣ ਨੂੰ ਮਿਲਦੀ ਹੈ। ਟ੍ਰੇਲਰ ਦੇਖਣ ਦੇ ਬਾਅਦ ਇਹ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਬ੍ਰਹਮਾਸਤਰ ਦੇ ਵਿੱਚ ਰਣਬੀਰ ਅਤੇ ਆਲੀਆ ਭੱਟ ਦੇ ਕਿਰਦਾਰਾਂ ਦੇ ਵਿੱਚ ਹੋਣ ਵਾਲੇ ਪ੍ਰੇਮ ਨੂੰ ਲੈ ਕੇ ਬ੍ਰਹਮਾਸਤਰ ਦੇ ਲਈ ਹੋਣ ਵਾਲੇ ਯੁੱਧ ਤੱਕ ਦੀ ਕਹਾਣੀ ਦਿਖਾਈ ਗਈ ਹੈ। ਫਿਲਮ ਦੀ ਗੱਲ ਕਰੀਏ ਤਾਂ ਬ੍ਰਹਮਾਸਤਰ ਪੈਨ ਇੰਡੀਆ ਲੈਵਲ 'ਤੇ 3 ਪਾਰਟ ਦੇ ਵਿੱਚ ਰਿਲੀਜ਼ ਹੋਵੇਗੀ। ਰਣਬੀਰ ਅਤੇ ਆਲੀਆ ਦੇ ਇਲਾਵਾ ਫਿਲਮ ਦੇ ਵਿੱਚ ਜੋ ਕਿਰਦਾਰ ਨੇ ਉਹ ਅਹਿਮ ਨੇ। ਬੀਤੇ ਦਿਨ ਨਾਗਾਰਜੁਨ ਅਤੇ ਅਮਿਤਾਭ ਬੱਚਨ ਦਾ ਅਤੇ ਮੌਨੀ ਰੋਏ ਦਾ ਲੁੱਕ ਮੇਕਰਸ ਨੇ ਸ਼ੇਅਰ ਕੀਤਾ ਸੀ ਜਿਸ ਨੂੰ ਦਰਸ਼ਕਾਂ ਨੇ ਖੂਬ ਪਸੰਦ ਕੀਤਾ ਸੀ। ਇਹ ਫਿਲਮ 9 ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ।
ਪਹਿਲਾ ਮਹਿਲਾ ਆਈਪੀਐਸ ਆਫਿਸਰ ਰਹਿ ਚੁੱਕੀ ਅਤੇ ਪੌਡੂਚੇਰੀ ਦੀ ਸਾਬਕਾ ਉਪਰਾਜਪਾਲ ਕਿਰਨ ਬੇਦੀ ਨੇ ਆਪਣੇ ਸ਼ਬਦਾਂ ਦੇ ਲਈ ਮਾਫੀ ਮੰਗੀ ਹੈ। ਦੱਸ ਦਈਏ ਕਿਰਨ ਬੇਦੀ ਨੇ ਸਿੱਖਾਂ ਨੂੰ ਲੈ ਕੇ ਇਤਰਾਜ਼ਯੋਗ ਟਿੱਪਣੀ ਕਰ ਦਿੱਤੀ ਸੀ, ਜਿਸ ਤੋਂ ਬਾਅਦ ਉਹਨਾਂ ਦੀ ਵੀਡੀਓ ਖੂਬ ਜ਼ਿਆਦਾ ਵਾਇਰਲ ਹੋਈ ਸੀ ਅਤੇ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਿੱਖਾਂ 'ਚ ਭਾਰੀ ਰੋਸ ਦੇਖਣ ਨੂੰ ਮਿਲਿਆ ਸੀ। ਸੋਸ਼ਲ ਮੀਡੀਆ ਯੂਜ਼ਰਾਂ ਵੱਲੋਂ ਵੀ ਕਿਰਨ ਬੇਦੀ ਨੂੰ ਗਿਆਨ ਦਾ ਪਾਠ ਪੜਾਇਆ ਗਿਆ ਸੀ। ਜੀ ਹਾਂ, ਉਸ ਵੀਡੀਓ 'ਤੇ ਪਾਉਂਦੇ ਹਾਂ ਇੱਕ ਨਜ਼ਰ। ठीक है, अभी बजे हैं पूरे 20 मिनट कम 12, तो पूरे 12 बजे समाप्त। कोई सरदार जी नहीं है। कितने सरदार जी? दो, एक ही बड़े जनरल सरदार जी। तो सरदार जी, मैं 12 बजे समाप्त करूंगा। भी होगा, ठीक है, अभी बजे हैं पूरे 20 मिनट कम 12, तो पूरे 12 बजे समाप्त। कोई सरदार जी नहीं है। कितने सरदार जी? दो, एक ही बड़े जनरल सरदार जी। ਤਾਂ ਤੁਸੀਂ ਦੇਖਿਆ ਕਿ ਕਿਵੇਂ ਕਿਰਨ ਬੇਦੀ ਜੋ ਹੈ ਆਪਣੇ ਵਿਵਾਦਿਤ ਬਿਆਨ ਦੇ ਕਾਰਨ ਸੁਰਖੀਆਂ ਦੇ ਵਿੱਚ ਆਈ। ਇਹੀ ਉਹ ਬਿਆਨ ਸੀ ਜਿਸ ਨੇ ਕਿਰਨ ਬੇਦੀ ਨੂੰ ਮੁੜ ਸੋਸ਼ਲ ਮੀਡੀਆ 'ਤੇ ਵਾਇਰਲ ਕਰ ਦਿੱਤਾ ਅਤੇ ਸਿੱਖਾਂ 'ਚ ਭਾਰੀ ਜੋਸ਼ ਦੇਖਣ ਨੂੰ ਮਿਲਿਆ ਇਸ ਵੀਡੀਓ ਕਾਰਨ। ਪਰ ਹੁਣ ਦੀ ਜੇਕਰ ਗੱਲ ਕਰੀਏ ਤਾਂ ਹੁਣ ਕਿਰਨ ਬੇਦੀ ਨੇ ਆਪਣੇ ਸ਼ਬਦਾਂ ਦੇ ਲਈ ਮਾਫ਼ੀ ਮੰਗ ਲਈ ਹੈ। ਉਹਨਾਂ ਟਵਿੱਟਰ ਉੱਤੇ ਟਵੀਟ ਕਰਕੇ ਮਾਫ਼ੀ ਮੰਗੀ ਹੈ। ਉਹਨਾਂ ਨੇ ਆਪਣੀਆਂ ਕੁਝ ਤਸਵੀਰਾਂ ਵੀ ਸਾਂਝੀਆਂ ਕੀਤੀਆਂ। ਜਿਸਟ ਉਹ ਗੁਰੂ ਸਾਹਿਬ ਜੀ ਦੀ ਸੇਵਾ ਕਰਦੀ ਹੋਈ ਨਜ਼ਰ ਆ ਰਹੀ ਹੈ। ਉਹਨਾਂ ਨੇ ਆਪਣੇ ਬਿਆਨ ਤੇ ਸਫਾਈ ਦਿੰਦੇ ਹੋਏ ਲਿਖਿਆ, ਅਸੀਂ ਸਵੇਰੇ ਉੱਠ ਕੇ ਪਾਠ ਕਰਦੇ ਹਾਂ ਅਤੇ ਸੇਵਾ ਵੀ ਕੀਤੀ। ਮੈਂ ਭਗਤ ਹਾਂ, ਮੈਂ ਬਾਬਾ ਜੀ ਦਾ ਆਸ਼ੀਰਵਾਦ ਵੀ ਲਿਆ। ਮੈਂ ਦਿਨ ਦੀ ਸ਼ੁਰੂਆਤ ਘਰ ਵਿੱਚ ਪਾਠ ਦੇ ਨਾਲ ਕਰਦੀ ਹਾਂ। ਕਿਰਪਾ ਕਰਕੇ ਮੇਰੀ ਨੀਯਤ 'ਤੇ ਸ਼ੱਕ ਨਾ ਕਰੋ। ਮੇਰੇ ਮਨ ਅੰਦਰ ਸਿੱਖਾਂ ਦੇ ਲਈ ਬੇਹੱਦ ਸਤਿਕਾਰ ਹੈ। ਆਓ ਇਹਨਾਂ ਤਸਵੀਰਾਂ 'ਤੇ ਪਾਉਂਦੇ ਹਾਂ ਇੱਕ ਨਜ਼ਰ। ਜੀ ਹਾਂ, ਅਤੇ ਉਹਨਾਂ ਨੇ ਇੱਕ ਹੋਰ ਟਵੀਟ ਕੀਤਾ ਜਿਸ ਵਿੱਚ ਉਹਨਾਂ ਨੇ ਲਿਖਿਆ ਕਿ ਮੇਰੇ ਭਾਈਚਾਰੇ ਲਈ ਸਭ ਤੋਂ ਵੱਧ ਸਤਿਕਾਰ ਹੈ, ਮੈਂ ਬਾਬਾ ਨਾਨਕ ਦੇਵ ਜੀ ਦੀ ਸ਼ਰਧਾਲੂ ਹਾਂ, ਕਿਸੇ ਨੂੰ ਵੀ ਠੇਸ ਪਹੁੰਚਾਉਣ ਦੀ ਮੇਰੀ ਭਾਵਨਾ ਨਹੀਂ ਸੀ। ਦੱਸ ਦਈਏ ਕਿ ਇਹ ਵਿਵਾਦ ਉਸ ਸਮੇਂ ਸ਼ੁਰੂ ਹੋਇਆ ਜਦੋਂ ਉਹਨਾਂ ਨੇ ਆਪਣੀ ਫੇਅਰਲੈਸ ਗਵਰਨੈਂਸ ਦੇ ਹਿੰਦੀ ਐਡੀਸ਼ਨ ਦੀ ਕਿਤਾਬ ਲਾਂਚ ਦੌਰਾਨ 12 ਵਜੇ ਵਾਲੀ ਟਿੱਪਣੀ ਕੀਤੀ ਸੀ, ਜਿਸ ਤੋਂ ਬਾਅਦ ਉਹ ਆਪਣੀ ਇਸ ਟਿੱਪਣੀ ਦੇ ਲਈ ਟ੍ਰੋਲ ਹੋ ਗਈ ਸੀ। ਪਰ ਹੁਣ ਕਿਰਨ ਬੇਦੀ ਨੇ ਪੱਖੋ ਵੱਖਰੇ ਟਵੀਟਸ ਦੇ ਨਾਲ ਜੋ ਹੈ ਸਿੱਖਾਂ ਤੋਂ ਮਾਫ਼ੀ ਮੰਗ ਲਈ ਅਤੇ ਉਹਨਾਂ ਨੇ ਕਿਹਾ ਕਿ ਕਿਸੇ ਨੂੰ ਵੀ ਠੇਸ ਪਹੁੰਚਾਉਣ ਦੀ ਉਹਨਾਂ ਦੀ ਕੋਈ ਵੀ ਭਾਵਨਾ ਨਹੀਂ ਸੀ। ਕਦੇ 90 ਦੇ ਦਸ਼ਕ ਦੇ ਵਿੱਚ ਆਪਣੀ ਖੂਬਸੂਰਤੀ ਦਾ ਜਲਵਾ ਬਖੇਰਨ ਵਾਲੀ ਬਾਲੀਵੁੱਡ ਐਕਟ੍ਰੈਸ ਮਹਿਮਾ ਚੌਧਰੀ ਨੇ ਆਪਣੀ ਬ੍ਰੈਸਟ ਕੈਂਸਰ ਦੀ ਖਬਰ ਸਾਂਝਾ ਕਰ ਲੋਕਾਂ ਨੂੰ ਹੈਰਾਨ ਕਰ ਦਿੱਤਾ ਸੀ। ਬੀਤੇ ਦਿਨੀ ਅਨੁਪਮ ਖੇਰ ਦੇ ਨਾਲ ਆਪਣਾ ਇੱਕ ਵੀਡੀਓ ਸ਼ੇਅਰ ਕਰ ਮਹਿਮਾ ਨੇ ਇਹ ਸ਼ੌਕਿੰਗ ਨਿਊਜ਼ ਸ਼ੇਅਰ ਕੀਤੀ ਸੀ। ਇਸ ਵੀਡੀਓ ਦੇ ਵਿੱਚ ਉਹਨਾਂ ਦਾ ਬਦਲਿਆ ਹੋਇਆ ਲੁੱਕ ਵੀ ਦੇਖਣ ਨੂੰ ਮਿਲਿਆ। ਅਨੁਪਮ ਨੇ ਬ੍ਰੈਸਟ ਕੈਂਸਰ ਦੇ ਨਾਲ ਲੜਨ ਵਾਲੀ ਮਹਿਮਾ ਨੂੰ ਹੀਰੋ ਦੱਸਿਆ ਸੀ। ਹੁਣ ਐਕਟ੍ਰੈਸ ਨੇ ਇੱਕ ਨਵਾਂ ਵੀਡੀਓ ਸ਼ੇਅਰ ਕਰ ਆਪਣੇ ਫੈਨਸ, ਦੋਸਤਾਂ ਅਤੇ ਖਾਸ ਤੌਰ 'ਤੇ ਅਨੁਪਮ ਖੇਰ ਨੂੰ ਧੰਨਵਾਦ ਕੀਤਾ। ਵੀਡੀਓ ਦੇ ਵਿੱਚ ਮਹਿਮਾ ਨੂੰ ਵਿਗ ਲਗਾਏ ਆਪਣੇ ਨੈਚੁਰਲ ਲੁੱਕ ਦੇ ਵਿੱਚ ਦੇਖਿਆ ਜਾ ਸਕਦਾ ਹੈ। ਉਹ ਕਹਿੰਦੀ ਹੈ, ਮੈਂ ਤੁਹਾਡਾ ਸਭ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਬੀਤੇ ਦਿਨੀ ਮੈਨੂੰ ਇੰਨਾ ਪਿਆਰ ਦਿੱਤਾ ਅਤੇ ਸ਼ੁਭਕਾਮਨਾਵਾਂ ਭੇਜੀਆਂ। ਕੁਛ ਨੇ ਤਾਂ ਮੇਰਾ ਨੰਬਰ ਵੀ ਸਰਚ ਕਰ ਮੇਰੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਇੰਸਟਾਗ੍ਰਾਮ, ਵਟਸਐਪ ਅਤੇ ਈਮੇਲ ਤੇ ਸਾਰਿਆਂ ਨੂੰ ਪਰਸਨਲੀ ਮੈਸੇਜ ਕਰ ਰਹੀ ਹਾਂ। ਇਸ ਦੇ ਬਾਅਦ ਵੀ ਮੈਂ ਇਸ ਪਲੈਟਫਾਰਮ ਤੇ ਆ ਕੇ ਤੁਹਾਨੂੰ ਸਭ ਨੂੰ ਥੈਂਕ ਯੂ ਕਹਿਣਾ ਚਾਹੁੰਦੀ ਹਾਂ। ਜੀ ਹਾਂ, ਆਓ ਪਹਿਲਾਂ ਇਸ ਵੀਡੀਓ ਤੇ ਪਾਉਂਦੇ ਹਾਂ ਇੱਕ ਨਜ਼ਰ। Hi everyone, I just wanted to say a big thank you to every one of you who sent me love and good wishes in the last couple of days from across the globe. Some of you have gone to such great lengths to find my number and reconnect with me. I'm replying to your messages personally, each one of you on Instagram and WhatsApp and email. And I still wanted to use this platform to just thank all of you collectively all across the globe and just send you so much of love right back. Thank you so much. It just means so much to me. God bless all of you. I'm healthy and happy and I hope y'all stay healthy and happy and just keep the love coming. Thank you so much. All of you. Lots of love. ਮਹਿਮਾ ਨੇ ਮੁੰਬਈ ਸਥਿਤ ਧੀਰੂਭਾਈ ਕੋਕਲਾ ਬੇਨ ਅੰਬਾਨੀ ਹਸਪੀਟਲ ਦੇ ਵਿੱਚ ਆਪਣੀ ਜਾਂਚ ਕਰਵਾਈ ਸੀ। ਉਹਨਾਂ ਨੇ ਵੀਡੀਓ ਦੇ ਵਿੱਚ ਹਸਪੀਟਲ ਦੇ ਡਾਕਟਰਸ, ਪਲਾਸਟਿਕ ਸਰਜਨ, ਨਰਸ ਨੂੰ ਧੰਨਵਾਦ ਕੀਤਾ।
उन्होंने टीना अंबानी का नाम लेते हुए उन्होंने भी शुक्रिया अदा किया। इस अलावा महिमा ने फिल्म इंडस्ट्री के अपने दोस्तों को स्टार्स नु भी थैंक्स कहा। इस दौरान महिमा थोड़ा इमोशनल होती हुई भी नजर आई। उन्होंने परे गले दे नाल अनुपम खेर दे लई स्पेशल मैसेज कहा। महिमा ने दसाया कि अनुपम ने उन्होंने बहुत हिम्मत दी और हाथ फड़ के वापस इस प्लेटफॉर्म से लिया। महिमा ने इस पोस्ट को साझा कर टीना अंबानी ने भी उन्हों का धन्यवाद किया। जिस तरह महिमा ने एक एक करके सारे का नाम लेते हुए स्पेशल थैंक्स मैंशन किया, उसने टीना का दिल छू लिया। एक्ट्रेस के ब्रेस्ट कैंसर की खबर आने के बाद एक इंटरव्यू दसाया गया सी कि 3 to 4 महीने के नाल वो कैंसर फ्री है। उन्हां दी देखभाल दे लई बेटी अरियाना ने अपना स्कूल भी घर तो अटेंड किया। महिमा चौधरी ने साल 1997 दे विच फिल्म परदेस दे नाल अपना बॉलीवुड डेब्यू किया सी। इस दे बाद वो दाग, धड़कन, कुरुक्षेत्र, लज्जा वर्गिया फिल्मों दे विच नजर आई सी। जल्द ही अनुपम खेर दे नाल एक नवे प्रोजेक्ट ते काम करती नजर आएगी। बॉलीवुड एक्टर गोविंदा ने आखिरकार अपने प्यारे भांजे कृष्णा अभिषेक नूं माफ कर दिता। सालां तों दोवां विचाले तनाव देखण नूं मिल रहा सी। रुसे मामा नूं मनाउण दे लई कृष्णा ने कई बार जनतक तौर ते माफी मंगी। दोवां विचाले पैचअप दा बहुत वड्डा सहरा मनीष पॉल नूं जांदा है। उन्हां ने ओह कर दिखाया जिस च हर कोई नाकाम होया। मनीष पॉल दा पॉडकास्ट शो इस इतिहासिक पैचअप दा गवाह बनिया। इस शो च पिछले दिन कृष्णा ने रोंदिया अपने मामा गोविंदा कोलों माफी मंगी सी। कृष्णा तों बाद हुण गोविंदा ने मनीष पॉल दे शो च शिरकत कीती। उन्हां ने खुले दिल नाल अपने भांजे दी माफी नूं कबूल कीता। मनीष पॉल ने सोशल मीडिया ते गोविंदा दी वीडियो साझी कीती। जस्ट ओ अदाकार नूं कहिंदे ने कि कृष्णा इत्थे आके माफी मंग के गया। सर तुसीं जेकर उस नूं कुछ कहना है तां कृपा करके जरूर आखो, ये मेरी बेनती है। गोविंदा ने फिर कृष्णा अभिषेक दे माफीनामे ते बोलदिआं कहा, कृष्णा लई, आरती लई, तुसीं लोक मेरे फेवरेट भैण दे बच्चे हो। ਮੈਨੂੰ ਆਪਣੀ ਭੈਣ ਕੋਲੋਂ ਬਹੁਤ ਪਿਆਰ ਮਿਲਿਆ ਸੀ। ਤੁਸੀਂ ਲੋਕ ਉਹ ਸੁੱਖ ਨਹੀਂ ਭੋਗ ਸਕੇ। ਇਸ ਗੱਲ ਦਾ ਮੈਨੂੰ ਬਹੁਤ ਦੁੱਖ ਹੈ, ਪਰ ਮੈਂ ਅਜਿਹਾ ਨਹੀਂ ਹਾਂ ਕਿ ਮੇਰੇ ਕਿਸੇ ਵਰਤਾਅ ਕਾਰਨ ਤੁਸੀਂ ਦੁਖੀ ਹੋਵੋ। ਤੁਸੀਂ ਵੀ ਉਹ ਨਹੀਂ ਹੋ, ਤੁਹਾਡੇ ਲਈ ਹਮੇਸ਼ਾ ਹੀ ਉਹ ਮਾਫ਼ੀ ਹੈ। ਕਿਰਪਾ ਕਰਕੇ ਆਰਾਮ ਕਰੋ, ਤੁਹਾਡੇ ਨਾਲ ਕੋਈ ਦਿੱਕਤ ਨਹੀਂ। ਭਗਵਾਨ ਤੁਹਾਡਾ ਭਲਾ ਕਰੇ। ਆਲ ਦ ਬੈਸਟ, ਮਿਹਨਤ ਕਰਦੇ ਰਹੋ। ਮਨੀਸ਼ ਪਾਲ ਦੀ ਇਸ ਵੀਡੀਓ 'ਤੇ ਕ੍ਰਿਸ਼ਨਾ ਅਭਿਸ਼ੇਕ ਦੀ ਵੀ ਪ੍ਰਤੀਕਿਰਿਆ ਸਾਹਮਣੇ ਆਈ ਹੈ। उसने कमेंट बॉक्स च अपने मामा ते प्यार लुटाया। कृष्णा ने लिखा, मैं भी तुहानू बेहद प्यार करदा हां। इस तो बाद कॉमेडियन ने दिल वाली इमोजी भी बना के पोस्ट की। दस दिए कि पिछले महीने कृष्णा ने पॉडकास्ट से बोलिया सी, जब भी मैं मीडिया दे नाल कुछ कहना हां तां ओह गल कट के पेस्ट करके सोशल मीडिया ते पेश की जाती है। मामा, मैनू तुहाडी बहुत याद आती है अते मैं तुहानू बहुत प्यार करदा हां। ਤੁਸੀਂ ਜੋ ਸੋਸ਼ਲ ਮੀਡੀਆ ਤੇ ਅਖਬਾਰਾਂ ਦੇ ਵਿੱਚ ਪੜ੍ਹਦੇ ਹੋ ਉਸ ਤੇ ਧਿਆਨ ਨਾ ਦਿਓ। ਤੁਹਾਨੂੰ ਦੱਸਦੀ ਕਿ ਕਿਉਂ ਨਾਰਾਜ਼ ਸੀ ਗੋਵਿੰਦਾ। ਕ੍ਰਿਸ਼ਨਾ ਨੇ ਇੱਕ ਸ਼ੋਅ ਦੇ ਵਿੱਚ ਕਮੈਂਟ ਕੀਤਾ ਸੀ ਕਿ ਉਹਨਾਂ ਦੇ ਮਾਮਾ ਖਲਨਾਇਕ ਨੇ, ਜਿਸ ਨੂੰ ਲੈ ਕੇ ਗੋਵਿੰਦਾ ਬਹੁਤ ਨਾਰਾਜ਼ ਹੋ ਗਏ ਸੀ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਇਹ ਕਿਸੇ ਰਾਈਟਰ ਨੇ ਲਿਖਿਆ ਹੋਵੇਗਾ। ਗੋਵਿੰਦਾ ਨੇ ਕਿਹਾ ਕਿ ਉਹਨਾਂ ਨੇ ਮੰਨ ਲਿਆ ਕਿ ਮੇਰੀ ਵਜ੍ਹਾ ਦੇ ਨਾਲ ਉਹਨਾਂ ਦੀ ਲਾਈਫ ਦੇ ਵਿੱਚ ਕੁਝ ਗਲਤ ਹੋ ਰਿਹਾ। ਨਾਲ ਹੀ ਗੋਵਿੰਦਾ ਨੇ ਦੱਸਿਆ ਸੀ ਕਿ ਉਹਨਾਂ ਦੀ ਵਾਈਫ ਨੇ ਉਹਨਾਂ ਨੂੰ ਕ੍ਰਿਸ਼ਨਾ ਦੇ ਕੰਮ ਕਰਨ ਦੇ ਵਿੱਚ ਦਖਲ ਅੰਦਾਜ਼ੀ ਕਰਨ ਤੋਂ ਮਨਾ ਕੀਤਾ। ਉਹ ਖੁਦ ਵੀ ਕ੍ਰਿਸ਼ਨਾ ਦੇ ਨਾਲ ਗੱਲ ਨਹੀਂ ਕਰ ਰਹੀ ਹੈ। ਗੋਵਿੰਦਾ ਅਤੇ ਕ੍ਰਿਸ਼ਨਾ ਦੇ ਵਿੱਚ ਵਿਵਾਦ ਉਦੋਂ ਸ਼ੁਰੂ ਹੋਇਆ ਜਦ ਸਾਲ 2018 ਦੇ ਵਿੱਚ ਕ੍ਰਿਸ਼ਨਾ ਦੀ ਵਾਈਫ ਕਸ਼ਮੀਰਾ ਸ਼ਾਹ ਨੇ ਟਵੀਟ ਕੀਤਾ ਕਿ ਕੁਝ ਲੋਕ ਪੈਸਾ ਦੇ ਲਈ ਨੱਚਦੇ ਨੇ। ਇਸ ਟਵੀਟ ਤੇ ਸੁਨੀਤਾ ਆਹੂਜਾ ਨੇ ਕਿਹਾ ਕਿ ਇਹ ਟਵੀਟ ਗੋਵਿੰਦਾ ਦੇ ਖਿਲਾਫ ਕੀਤਾ ਗਿਆ। ਇਸ ਦੇ ਬਾਅਦ ਗੋਵਿੰਦਾ ਅਤੇ ਸੁਨੀਤਾ ਨੇ ਕ੍ਰਿਸ਼ਨਾ ਅਤੇ ਕਸ਼ਮੀਰਾ ਦੇ ਨਾਲ ਸਾਰੇ ਸੰਬੰਧ ਖਤਮ ਕਰ ਲਏ। ਸਾਲ 2019 ਦੇ ਵਿੱਚ ਜਦ ਵੀ ਗੋਵਿੰਦਾ, ਸੁਨੀਤਾ, ਉਹਨਾਂ ਦੀ ਬੇਟੀ ਟੀਨਾ, ਕਪਿਲ ਸ਼ਰਮਾ ਸ਼ੋਅ ਦੇ ਵਿੱਚ ਆਉਂਦੇ ਸੀ ਤਦ ਵੀ ਕ੍ਰਿਸ਼ਨਾ ਸ਼ੋਅ ਦੇ ਵਿੱਚ ਨਹੀਂ ਆਉਂਦੇ ਸੀ ਕਿਉਂਕਿ ਸੁਨੀਤਾ ਉਹਨਾਂ ਦੇ ਨਾਲ ਸਟੇਜ ਸ਼ੇਅਰ ਨਹੀਂ ਕਰਨਾ ਚਾਹੁੰਦੀ ਸੀ। ਪਰ ਫਿਲਹਾਲ ਜੇਕਰ ਇਹ ਖਬਰ ਹੈ ਕਿ ਸਭ ਕੁਝ ਮਾਮਲਾ ਸੁਲਝ ਗਿਆ ਤਾਂ ਇਸ ਤੋਂ ਬਿਹਤਰ ਖਬਰ ਹੋਰ ਕੀ ਹੋ ਸਕਦੀ ਹੈ। ਇਸਾ ਨਾਚਦੇ ਹਾਂ ਬਾਲੀਵੁੱਡ ਪਾਲੀਵੁੱਡ ਦੀਆਂ ਕੁਝ ਖਾਸ ਖਬਰਾਂ ਜਿਨ੍ਹਾਂ 'ਤੇ ਮਾਰੀ ਆਪਾਂ ਨਜ਼ਰ। ਤੁਹਾਨੂੰ ਇਹ ਪ੍ਰੋਗਰਾਮ ਕਿਹੋ ਜਿਹਾ ਲੱਗਾ ਤੁਸੀਂ ਸਾਨੂੰ ਦੱਸਣਾ ਨਹੀਂ ਭੁੱਲਣਾ ਅਤੇ ਨਾਲ ਦੀ ਨਾਲ ਸਾਡਾ ਚੈਨਲ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫਿਲਹਾਲ ਦੇ ਲਈ ਇੰਨਾ ਹੀ। ਹੁਣ ਆਪਣੀ ਦੋਸਤ ਅਮਨਦੀਪ ਨੂੰ ਦਿਓ ਇਜਾਜ਼ਤ। ਧੰਨਵਾਦ।